सत श्री अकाल जी। इस वीडियो दे विच आपां सिंपलीफिकेशन वाले सवाल देखांगे कि किवें कढ़दे आ बड़े सौखे तरीके नाल। आ जिहड़ा ईडीटी मैथेमैटिक्स आ इहदे विच इस प्लेलिस्ट दे विच मैं इहनूं अपलोड करूँगा, तो इहनूं होर भी तुसीं वीडियो देख सकते हो। तो आओ आपां मुद्दे वल वधीए। तो ये जिहड़ा लैक्चर हैगा ये दो पार्ट दे विच आ। पहला मैं तुहाडा ब्रैक्टिस दे नाल तारुफ करवाऊँगा, इंट्रोड्यूस करवाऊँगा कि ये की हुंदियां आ, तो इन्हों का स्पैशल की मतलब आ। तो फिर उस तो बाद मैं तुम्हें दसूँगा कि सवाल किमें बनते हैं। ठीक है, चलो आप देखते हैं। सब तो पहला मैं तुम्हें ब्रैकट बारे दसदा कि इन तीन चार तरीके ब्रैकट होंदिया आ। एक आ इस तरीके की ब्रैकट, ठीक है। दूसरी हैगी अपनी एक करली ब्रैकट इदा, ठीक है। तीसरी होंगी हैगी इस तरीके की ब्रैकट। चौथी होंगी हैगी बार इस तरीके ने भी ब्रैकट ही आ। तो आ चारक तरीके दियां ब्रैकटा होंदियां। तो हुण मैं तुहानूं इह गल दस्सदा कि इन्हां सवालां दे कॉन्टैक्सट विच इन्हां ब्रैकटा दा कोई भी स्पैशल मतलब नहीं हैगा। पर जदों इन्हां दा स्पैशल मतलब हुंदा, फॉर एग्जाम्पल जदों असीं क्वांटम फिजिक्स दे विच पढ़दे हाँ कम्यूटेटर वगैरह, तो इस ब्रैकट नूं कम्यूटेटर दे नाल लिखिया जांदा, तां इहनूं एंटी कम्यूटेटर दे नाल, उदों इन्हां दे स्पैशल मतलब हुंदे। जां फिर कोई इंटरवल नूं दसणा होवे, ते जे कोई साइड बाउंडड आ तो उहनूं इस ब्रैकट नाल लिखदे आ, ते ओपन साइड नूं इस ब्रैकट नाल लिखदे आ, ठीक है। कुछ भी मतलब ते इह, पर हुण इस कॉन्टैक्सट विच इन्हां दा कोई भी स्पैशल मतलब नहीं हैगा। तुसीं हर ब्रैकट नूं अपने जिहड़ा दिल करदा उसी ब्रैकट 'च चेंज कर लो, तो तुहाडा जिहड़ा जवाब आ उह सही आऊगा। तो हुण इह सीगा पहला पार्ट। तो दूसरा पार्ट इह आ कि आपां इहनां नूं समझीए कि किवें इहनां नूं मतलब सॉल्व करदे हां। तो इहदे लई मैं तुहानूं ना कुछ एग्जाम्पलां दिंदा। मान लो तुसीं एक दुकान ते गए, ठीक है, तुसीं एक दुकान ते गए, उस दुकान दे उत्ते एक टॉफी आ, टॉफी टी, उहदा जिहड़ी कॉस्ट हैगी 1 रुपया। जिहड़ी चॉकलेट आ उहदा उह हैगी 2 रुपए दी। जिहड़ा पेन हैगा आ उह हैगा 3 रुपए दा, ठीक है। जे ते जिहड़ी कॉपी आ, आपां नूं नोटबुक लिख लैंदे, ठीक है, नोटबुक उह हैगी अपने 5 रुपए दी, ठीक है। इदां समान मिलदा उस दुकान ते। तो जे मान लो तुसीं उस दुकान दे उत्ते जा के ते दो टॉफियां खरीदते हो, तो एक चॉकलेट खरीदते हो, तो तुहानूं किन्ने पैसे देने पैणे आ? देख लो, आ जिहड़ियां टॉफियां आ, जे तुहानूं बिल कट के दिता जाए तो बिल दे विच उह की लिखूगा? जिहड़ियां इदां टॉफियां लिखियां होणगियां, तो 1 × 2 टॉफियां, ठीक है, इहदा टोटल किन्ना बणिया? 2। तो इदा चॉकलेट तो इत्थे 2, इहदी क्वांटिटी किन्नी आ? 1। आंसर 2। जिहड़ा टोटल तुहाडा बिल कट के तुहानूं दिता जाऊगा वह होगा 4। 2 × 2 = 4। अपने इंडिपेंडेंटली तुसीं कैलकुलेशन कर लिओ। पर हुण आपां इहनूं मैथेमैटिक्स दे हिसाब दे नाल किद्दां लिखांगे? हुण आपां इहनूं मैथेमैटिक्स दे हिसाब नाल पता किद्दां लिखांगे? 1 × 2 + 2, ठीक है। हुण तुहानूं एक गल इत्थों समझ लगनी चाहीदी है कि आपां पहले गुणा करनी है या जोड़ करना। हुण इहनूं आही टॉफियां दे नाल करके देख लो कि जे आपां इत्थे इहनां नूं पहले जोड़ कीता जां गुणा कीती आ। आ जिहड़ा गुणा आ, मतलब आपां पहले टॉफियां दा रेट कैलकुलेट कीता, मतलब पहलां आपां इत्थे आ सॉल्व करना, ठीक है। इहदा मतलब पहले आपां गुणा करनी आ, मल्टीप्लाई होना उहदे विच, फिर जाके चीज़ां ऐड होनियां। तो ये मैं तुहानूं इत्थों चीज़ां दसणियां चाहना, ठीक है। इस तों अगे आपां मतलब गल होर करदे आ। वह गल ये आ कि जे आपां ठीक है, तो इहनूं मैं इत्थे थल्ले लै आया, ठीक है। हुण आपां गल करिए कि तुसीं चीज़ां कुछ लै के आए हो कि तुसीं दो टॉफियां खरीदियां,
ਦੋ ਟੌਫੀਆਂ ਖਰੀਦੀਆਂ ਅਤੇ ਦੋ ਚੋਕਲੇਟ ਖਰੀਦੀਆਂ, ਸੋਰੀ ਤਿੰਨ ਚੋਕਲੇਟ ਖਰੀਦੀਆਂ। ਤਾਂ ਹੁਣ ਤੁਸੀਂ ਜੇ ਦੇਖੋਗੇ ਕਿ ਮੈਂ ਤੁਹਾਨੂੰ ਇਹ ਦੱਸ ਰਿਹਾ ਕਿ ਸਵਾਲ ਬਣਦੇ ਕਿੱਦਾਂ ਇਹ ਵਾਲੇ। ਹੁਣ ਜਿਹੜੀਆਂ ਟੌਫੀਆਂ ਜਦੋਂ ਤੁਸੀਂ ਲਿਖੋਗੇ, ਜਿਹੜਾ ਲਿਖਿਆ ਹੋਊਗਾ ਉਹ ਲਿਖਿਆ ਹੋਊਗਾ ਦੋ ਟੌਫੀਆਂ, ਮਤਲਬ ਕਿ ਇੱਕ ਗੁਣਾ ਦੋ, ਠੀਕ ਆ। ਚੋਕਲੇਟ ਦੀ ਜਗ੍ਹਾ 'ਤੇ ਲਿਖਿਆ ਹੋਊਗਾ ਦੋ ਗੁਣਾ ਤਿੰਨ, ਇੱਥੇ ਬਿੱਲ ਦੇ ਵਿੱਚ ਲਿਖਿਆ ਹੋਊਗਾ ਦੋ, ਇੱਥੇ ਲਿਖਿਆ ਹੋਊਗਾ ਤਿੰਨ ਦੁਣੀ ਛੇ। ਅਤੇ ਹੁਣ ਆਪਾਂ ਨੂੰ ਮੈਥ ਦੀ ਭਾਸ਼ਾ 'ਚ ਕਿੱਦਾਂ ਲਿਖਣਾ, ਵਨ ਇੱਕ ਗੁਣਾ ਦੋ ਪਲੱਸ ਦੋ ਗੁਣਾ ਤਿੰਨ, ਠੀਕ ਆ। ਅਤੇ ਆਪਣਾ ਟੋਟਲ ਆਂਸਰ ਕਿੰਨਾ ਹੋ ਗਿਆ, ਹੁਣ ਦੇਖੋ ਕਿ ਇਹਦੇ ਵਿੱਚ ਪਹਿਲੇ ਜੋੜ ਕਰਨਾ ਕਿ ਗੁਣਾ ਕਰਨੀ ਆ, ਇਹਨੂੰ ਇਸ ਇਹਦੇ ਕੰਟੈਕਸਟ ਵਿੱਚ ਸੋਚੋ। ਅਤੇ ਹੁਣ ਆਪਣਾ ਇੱਥੇ ਦੋ, ਇੱਥੇ ਛੇ, ਮਤਲਬ ਟੋਟਲ ਆਪਣੇ 8 ਰੁਪਏ ਲੱਗਣੇ ਆ, 8 ਰੁਪਏ ਆਪਣਾ ਰੇਟ ਆ। ਹੁਣ ਮੈਂ ਤੁਹਾਨੂੰ ਇੱਕ ਹੋਰ ਇਸ ਤੋਂ ਅੱਗੇ ਚੀਜ਼ ਦੱਸਦਾ, ਹੁਣ ਆਪਾਂ ਬਰੈਕਟਾਂ ਵਾਲਾ ਸਮਝੀਏ ਕਿ ਬਰੈਕਟ ਨੂੰ ਕਿੱਦਾਂ ਸਮਝਣਾ। ਹੁਣ ਮੈਂ ਬਰੈਕਟ ਨੂੰ ਸਮਝਣ ਤੋਂ ਪਹਿਲਾਂ ਤੁਹਾਨੂੰ ਇਹ ਦੱਸਦਾ ਹਾਂ ਕਿ ਮੰਨ ਲਓ ਕੋਈ ਜਿਹੜਾ ਦੁਕਾਨਦਾਰ ਆ, ਉਹਨੇ ਇੱਕ ਗਿਫਟ ਪੈਕ ਬਣਾਇਆ ਜਿਹਦੇ ਵਿੱਚ ਉਹ 5 ਟੌਫੀਆਂ ਰੱਖਦਾ ਆ ਅਤੇ 4 ਚੋਕਲੇਟ ਰੱਖਦਾ ਆ, ਠੀਕ ਆ। ਹੁਣ ਉਹਨੂੰ ਉਹ ਗਿਫਟ ਪੈਕ ਜਿਹੜਾ ਹੈਗਾ ਆ ਉਹਦੇ ਵਿੱਚ 5 ਟੌਫੀਆਂ ਆ ਅਤੇ 4 ਚੋਕਲੇਟ ਆ। ਹੁਣ ਮੈਂ ਦੇਖਿਓ ਇਹ ਉਹਨੇ ਇੱਕ ਡੱਬੇ ਦੇ ਵਿੱਚ ਮਤਲਬ ਕਿ ਪਾਤੀਆਂ, ਉਹਨੇ ਪੈਕਿੰਗ ਦਾ ਕੋਈ ਖਰਚਾ ਨਹੀਂ ਲਿਆ, ਇਹ ਸੋਚ ਕੇ ਚਲੋ। ਹੁਣ ਦੇਖੋ ਕਿ ਉਹਦੇ ਵਿੱਚ ਆਪਾਂ ਉਹ ਡੱਬੇ ਦੀ ਕੋਸਟ ਕਿੰਨੀ ਹੋਊਗੀ 5 ਗੁਣਾ 1 ਪਲੱਸ 4 ਗੁਣਾ 2, ਠੀਕ ਆ। ਹੁਣ ਦੇਖੋ ਕਿ 5 ਗੁਣਾ 1 ਮਤਲਬ ਕਿ 5 ਪਲੱਸ 8 ਅਤੇ 8 5 13। ਅਤੇ ਹੁਣ ਤੁਸੀਂ ਦੇਖੋ ਕਿ ਉਸ ਡੱਬੇ ਦੀ ਇਕੱਲੀ ਕੀਮਤ 13 ਰੁਪਏ ਹੋਊਗੀ। ਪਰ ਹੁਣ ਜੇ ਮੰਨ ਲਓ ਤੁਸੀਂ 10 ਡੱਬੇ ਖਰੀਦਦੇ ਹੋ, ਹੁਣ ਪਹਿਲਾਂ ਮੈਂ ਚਲੋ ਮੈਂ ਇਹਨੂੰ ਵੀ ਤੁਹਾਨੂੰ ਦੱਸ ਦੇਣਾ ਕਿ ਜਿਹੜੀਆਂ ਟੌਫੀਆਂ ਆ ਉਹ ਕਿੱਦਾਂ ਹੋਣਗੀਆਂ, ਇੱਥੇ 5 ਗੁਣਾ 1 ਮਤਲਬ 5 ਅਤੇ ਜਿਹੜੀਆਂ ਚੋਕਲੇਟ ਆ ਉਹ ਹੋਊਗੀ 4 ਗੁਣਾ 2 ਮਤਲਬ 8, ਠੀਕ ਆ, ਅਤੇ ਇਹ 13। ਹੁਣ ਜੇ ਮੰਨ ਲਓ ਤੁਸੀਂ 5 ਡੱਬੇ ਖਰੀਦਦੇ ਹੋ, ਮਤਲਬ ਜਿਹੜਾ ਗਿਫਟ ਪੈ ਗਿਆ 5 ਗਿਫਟ ਪੈਕ ਖਰੀਦਦੇ ਹੋ, ਅਤੇ ਤੁਸੀਂ ਹੁਣ ਦੱਸੋ ਤੁਸੀਂ ਦੁਕਾਨਦਾਰ ਨੂੰ ਕਿੰਨੇ ਪੈਸੇ ਦੇਣੇ ਆ। ਹੁਣ ਦੇਖੋ ਕਿ ਹੁਣ ਉਹ ਆਪਣਾ ਆਹ ਹੈਗਾ ਆਪਣਾ ਗਿਫਟ ਪੈਕ, 5 ਗੁਣਾ 1 ਪਲੱਸ 4 ਗੁਣਾ 2, ਠੀਕ ਆ। ਅਤੇ ਹੁਣ ਇਹਨੂੰ ਆਪਾਂ ਕੀ ਕਰਾਂਗੇ, ਜੇ ਆਪਾਂ 5 ਗਿਫਟ ਪੈਕ ਖਰੀਦਦੇ ਹਾਂ ਅਤੇ ਹੁਣ ਆਪਾਂ ਕੀ ਕਰਾਂਗੇ, ਇਹਨੂੰ 5 ਵਾਰ ਮਲਟੀਪਲਾਈ ਕਰਾਂ। ਹੁਣ ਦੇਖੋ ਕਿ ਇਹਨੂੰ ਅਪਰੋਚ ਕਰਨ ਦੇ ਦੋ ਤਰੀਕੇ ਆ, ਜਾਂ ਤਾਂ ਇਹਦੇ ਅੰਦਰ ਵਾਲੀ ਸਾਰੀ ਬ੍ਰੈਕਟ ਸੋਲਵ ਕਰ ਲਓ, ਠੀਕ ਆ। ਜੇ ਤੁਸੀਂ ਇਹਨੂੰ ਸੋਲਵ ਕਰ ਲੈਂਦੇ ਹੋ ਅਤੇ ਬਾਅਦ ਵਿੱਚ ਆ ਬ੍ਰੈਕਟ ਨੂੰ ਖੋਲ੍ਹ ਦਿਓ ਅਤੇ 5 ਨਾਲ ਮਲਟੀਪਲਾਈ ਕਰ ਦਿਓ, ਜਾਂ ਤੁਸੀਂ ਇੱਦਾਂ ਰੇਟ ਕੈਲਕੂਲੇਟ ਕਰ ਸਕਦੇ ਹੋ, ਠੀਕ ਆ। ਅਤੇ ਜਾਂ ਫਿਰ ਤੁਸੀਂ ਇਹਨੂੰ ਇਹਦੇ ਵਿੱਚ ਦੇਖ ਲਓ ਕਿ ਉਹ ਟੌਫੀਆਂ ਕਿੰਨੀਆਂ ਆਉਂਦੀਆਂ ਅਤੇ ਚੋਕਲੇਟਾਂ ਕਿੰਨੀਆਂ ਆਉਂਦੀਆਂ। ਹੁਣ ਦੇਖੋ ਜੇ ਆਪਾਂ ਇਹਨੂੰ ਖੋਲ੍ਹ ਦਈਏ ਅਤੇ ਆ 5 ਗੁਣਾ 5 ਗੁਣਾ 1 ਪਲੱਸ ਆਹ ਗਿਫਟ ਪੈਕ ਦੇ ਵਿੱਚ ਜਿਹੜੀਆਂ ਆਹ ਆਉਣੀਆਂ ਆ 5 ਗੁਣਾ 4 ਗੁਣਾ 2। ਹੁਣ ਦੇਖੋ ਆ 5 ਗੁਣਾ 5 ਜਿਹੜੀਆਂ ਆ ਉਹਦੇ ਵਿੱਚ 25 ਟੌਫੀਆਂ ਆਉਣੀਆਂ ਅਤੇ 20 ਚੋਕਲੇਟਾਂ ਆਉਣੀਆਂ, ਠੀਕ ਆ, 5 ਗਿਫਟ ਪੈਕਾਂ ਦੇ ਵਿੱਚ। ਅਤੇ ਹੁਣ ਜਾਂ ਤਾਂ ਇਹਨੂੰ ਇੱਦਾਂ ਕਰ ਲਓ ਅਤੇ ਜਾਂ ਫਿਰ ਇਹਦਾ ਰੇਟ ਇੱਦਾਂ ਕੱਢ ਲਓ, ਮਤਲਬ ਆਹ ਆਪਾਂ ਪਹਿਲਾਂ ਹੀ ਕੈਲਕੂਲੇਟ ਕੀਤਾ ਸੀ, ਇਹਦਾ ਆਨਸਰ ਆਇਆ ਸੀ 13, 13 ਗੁਣਾ 5 ਕਰ ਲਓ 13 5 65, ਜਾਂ ਫਿਰ ਇਹਨੂੰ ਇੱਦਾਂ ਕਰ ਲਓ 5 5 25, ਮਤਲਬ ਕਿ ਜਿਹੜੀਆਂ ਟੋਟਲ ਟੌਫੀਆਂ ਲਈਆਂ ਉਹ 25 ਰੁਪਏ ਦੀਆਂ ਆਈਆਂ ਅਤੇ ਆਹ ਜਿਹੜਾ 5 ਦੁਣੀ 5 ਚੌਕਾ 20 ਦੁਣਾ 40 ਅਤੇ 40 ਦੀਆਂ ਚੋਕਲੇਟਾਂ ਟੋਟਲ ਆਈਆਂ ਅਤੇ ਇਹ ਵੀ ਆਪਣਾ 65 ਆ ਗਿਆ। ਹੁਣ ਦੇਖ ਲਓ ਕਿ ਜਾਂ ਤਾਂ ਤੁਸੀਂ ਅੰਦਰ ਸੋਲਵ ਕਰ ਲਓ ਅਤੇ ਜਾਂ ਤੁਸੀਂ ਆ ਬ੍ਰੈਕਟ ਖੋਲ੍ਹ ਕੇ ਇਹਨੂੰ ਅੰਦਰ ਲੈ ਜਾਓ, ਪਰ ਦੋਨਾਂ ਨਾਲ ਮਲਟੀਪਲਾਈ ਹੋਣਾ, ਇਹ ਤੁਹਾਨੂੰ ਇੱਥੋਂ ਗੱਲ ਸਮਝ ਹੋਣੀ ਚਾਹੀਦੀ ਆ, ਠੀਕ ਆ। ਹੁਣ ਚਲੋ ਮੈਂ ਇਹਤੋਂ ਅੱਗੇ ਇੱਕ ਹੋਰ ਐਗਜ਼ਾਮਪਲ ਲੈ ਲੈਣਾ ਜਿਹੜੀਆਂ ਆਪਾਂ ਦੂਸਰੀਆਂ ਵੀ ਲਈਆਂ ਹੋਈਆਂ ਸੀਗੀਆਂ, ਇਹਨੂੰ ਫਿਰ ਅੱਗੇ ਲੈ ਜਾਂਦੇ ਹਾਂ।
ਸੋਰੀ, ਇਹਨੂੰ ਚਲੋ ਕੋਈ ਨਾ ਆਪਾਂ ਦੁਬਾਰਾ ਲਿਖ ਲੈਂਦੇ ਹਾਂ। ਟੋਫੀ 1 ਰੁਪਏ ਦੀ, ਚੋਕਲੇਟ 2 ਰੁਪਏ ਦੀ, ਅਤੇ ਪੈੱਨ 3 ਰੁਪਏ ਦਾ, ਅਤੇ ਜਿਹੜੀ ਨੋਟਬੁੱਕ ਆ ਉਹ 5 ਰੁਪਏ ਦੀ। ਠੀਕ ਆ, ਅਤੇ ਹੁਣ ਆਪਾਂ ਫਿਰ ਮਤਲਬ ਕਿ ਇੱਕ ਗਿਫਟ ਪੈਕ ਇਹਨਾਂ ਦਾ ਬਣਿਆ ਸੀ, ਮਤਲਬ ਮੈਂ ਇਹ ਗਿਫਟ ਪੈਕ ਦੀ ਜਿਹੜੀ ਮੈਂ ਗੱਲ ਕਰਦਾ ਉਹ ਆਪਣਾ ਹੈਗਾ 5 × 1 ਪਲੱਸ 4 × 2, ਇਹ ਇੱਕ ਗਿਫਟ ਪੈ ਗਿਆ। ਤੁਸੀਂ 3 ਖਰੀਦਦੇ ਹੋ, ਠੀਕ ਆ, ਤੁਸੀਂ ਆਹ 3 ਗਿਫਟ ਪੈਕ ਖਰੀਦਦੇ ਹੋ, 3, ਇਹਦਾ ਮਤਲਬ ਕਿ ਆਹ 3 ਗਿਫਟ ਪੈਕ ਖਰੀਦ ਲਿਆ। ਹੁਣ ਜੇ ਮੰਨ ਲਓ ਕਿ ਇਹਦੇ ਵਿੱਚ ਹੁਣ ਉਹ ਇੱਕ ਬੰਦਾ ਮਤਲਬ ਕਿ ਤੁਸੀਂ ਨਾਲ ਹੀ ਇੱਕ ਹੋਰ ਉਹਨੇ ਗਿਫਟ ਪੈਕ ਬਣਾਇਆ ਜਿਹੜਾ ਕਾਪੀ ਅਤੇ ਨੋਟਬੁੱਕ ਦਾ, ਪੈੱਨ ਅਤੇ ਨੋਟਬੁੱਕ ਦਾ, ਮੰਨ ਲਓ ਉਹ 3 ਮਤਲਬ ਕਿ 2 ਪੈੱਨ ਖਰੀਦਦਾ, ਅਤੇ ਇਹਦਾ ਮਤਲਬ ਕੀ ਹੋ ਗਿਆ ਤੁਹਾਡੇ 2 × 3, ਉਹ ਅਤੇ 3 ਇੱਕ ਕਾਪੀ ਖਰੀਦਦਾ, ਇੱਕ ਨੋਟਬੁੱਕ, ਅਤੇ ਉਹ ਹੋਊਗਾ 1 × 5। ਹੁਣ ਟੋਟਲ ਤੁਹਾਡਾ ਆ ਕੇ 3 × 2 = 6 ਅਤੇ 5 = 11, ਅਤੇ ਇਹਦਾ ਟੋਟਲ ਤੁਹਾਡਾ ਹੋਊਗਾ ਇਹ 11 ਰੁਪਏ ਦਾ। ਹੁਣ ਜੇ ਮੰਨ ਲਓ ਇਹ ਜਿਹੜਾ ਦੁਕਾਨ ਵਾਲਾ ਆ ਇਹਦਾ ਗਿਫਟ ਪੈਕ ਬਣਾ ਦਿਓ। ਹੁਣ ਮੰਨ ਲਓ ਕਿ ਇਹ ਗਿਫਟ ਪੈਕ ਦੇਖੋ ਕਿੱਦਾਂ ਬਣ ਲੱਗਾ, ਮਤਲਬ ਕਿ 2 × 3, ਮਤਲਬ ਕਿ 2 ਉਹਨੇ ਪੈੱਨ ਖਰੀਦੇ ਪਲੱਸ 5, ਮਤਲਬ ਕਿ ਇੱਕ ਗਿਫਟ ਪੈਕ ਦੇ ਵਿੱਚ ਮਤਲਬ ਕਿ 2 ਪੈੱਨ ਆ ਅਤੇ 1 ਕਾਪੀ ਆ। ਠੀਕ ਆ, ਆਹ ਇੱਕ ਗਿਫਟ ਪੈਕ ਬਣ ਗਿਆ। ਹੁਣ ਜੇ ਮੰਨ ਲਓ ਤੁਸੀਂ ਇਹ 2 ਖਰੀਦਦੇ ਹੋ, ਠੀਕ ਆ, ਤੁਸੀਂ 2 ਖਰੀਦਦੇ ਹੋ, ਤੁਸੀਂ ਟੋਟਲ ਦੁਕਾਨਦਾਰ ਨੂੰ ਕਿੰਨਾ ਦੇਣਾ ਹੋਊਗਾ, ਹੁਣ ਆਹ ਦੇਖ ਲਓ ਧਿਆਨ ਦੇ ਨਾਲ, ਉਹ ਹੁਣ ਆਪਣਾ ਜਿਹੜਾ ਟੋਟਲ ਹੋਊਗਾ ਆਹ 3 × 5 × 1 ਸੋਰੀ 4 × 2 ਫਿਰ ਪਲੱਸ 2 × 3 ਪਲੱਸ 1 × 5। ਠੀਕ ਆ, ਤੁਸੀਂ ਆਹ ਇੰਨਾ ਖਰਚਾ ਦੁਕਾਨਦਾਰ ਨੂੰ ਦੇਣਾ। ਠੀਕ ਆ, ਤੁਹਾਨੂੰ ਇੱਥੇ ਤੱਕ ਸਮਝ ਆਇਆ? ਇਹ ਮੈਂ ਤੁਹਾਨੂੰ ਦੱਸਣਾ ਇਹ ਚਾਹੁੰਦਾ ਹਾਂ ਕਿ ਇਹ ਸਵਾਲ ਬਣਦੇ ਕਿੱਦਾਂ ਆ, ਕਿ ਜਦੋਂ ਤੁਸੀਂ ਆ ਇਹਨਾਂ ਦਾ ਮੂਲ ਢਾਂਚਾ ਤੁਹਾਨੂੰ ਪਤਾ ਲੱਗ ਗਿਆ ਤੁਸੀਂ ਆਪੇ ਹੀ ਤੁਹਾਡੇ ਲਈ ਸੌਖਾ ਹੋ ਜਾਣਾ। ਠੀਕ ਆ, ਹੁਣ ਜੇ ਮੰਨ ਲਓ ਤੁਸੀਂ ਆ ਇੱਕ ਦੁਕਾਨ ਤੋਂ ਤੁਸੀਂ ਆਹ ਖਰੀਦਿਆ, ਇਹ ਇੱਕ ਦੁਕਾਨ ਤੋਂ ਖਰੀਦਿਆ ਇੰਨਾ, ਅਤੇ ਦੂਜੀ ਦੁਕਾਨ ਤੋਂ ਤੁਸੀਂ ਜਾ ਕੇ ਕੁਛ ਹੋਰ ਖਰੀਦਦੇ ਹੋ, ਠੀਕ ਆ, ਤੁਸੀਂ ਸ਼ਾਰਪਨਰ ਖਰੀਦਦੇ ਹੋ ਜਿਹੜਾ 2 ਰੁਪਏ ਦਾ ਆ, ਅਤੇ ਉਹ ਕੁਛ ਹੋਰ ਮਤਲਬ ਕਿ ਇਸ ਤਰ੍ਹਾਂ ਦੀ ਕੋਈ 1 ਰੁਪਏ ਦੀ ਆਈਟਮ ਹੋਰ ਖਰੀਦਦੇ ਹੋ, ਇਹ ਚਲੋ ਲਾ ਲਓ। ਹੁਣ ਮੰਨ ਲਓ ਆਹ ਤੁਸੀਂ 1 ਖਰੀਦੀ, ਆਹ ਵੀ 1 ਖਰੀਦੀ, ਹੁਣ 2 × 1 ਪਲੱਸ 1 × 1, ਇਹ 1 ਬ੍ਰੈਕਟ 'ਚ ਆਉਣਾ ਆ, ਮਤਲਬ ਕਿ ਤੁਸੀਂ ਅਲੱਗ ਦੁਕਾਨ ਤੋਂ ਖਰੀਦੇ, ਅਤੇ ਆਹ 1 ਕਰਲੀ ਬ੍ਰੈਕਟ ਇੱਦਾਂ ਕਰਕੇ 3 ਬ੍ਰੈਕਟ ਸ਼ੁਰੂ 5 × 1 ਪਲੱਸ 4 × 2 ਪਲੱਸ 2 3 × 2 × 3 ਪਲੱਸ 1 × 5। ਠੀਕ ਆ, ਆਹ ਧਿਆਨ ਦੇ ਨਾਲ ਦੇਖੋ, ਤੁਹਾਨੂੰ ਇੰਨਾ ਇੰਨੇ ਪੈਸੇ ਪੇ ਕਰਨੇ ਪਏ। ਮੰਨ ਲਓ ਇੱਦਾਂ ਹੀ ਤੁਸੀਂ ਮਤਲਬ ਆਹ ਇੱਕ ਆਹ ਬ੍ਰੈਕਟ ਇਹਦੇ ਵਿੱਚ ਆਪਾਂ ਬ੍ਰੈਕਟ ਬਣਾ ਤੀ 1, ਅਤੇ ਹੁਣ ਮੰਨ ਲਓ ਤੁਸੀਂ ਇੱਕ ਇਹ ਬਾਜ਼ਾਰ ਨੂੰ ਛੱਡ ਕੇ ਕਿਸੇ ਹੋਰ ਬਾਜ਼ਾਰ 'ਚ ਚਲ ਗਿਆ, ਉਹਦੇ ਲਈ ਆਪਾਂ ਇੱਕ ਹੋਰ ਆ ਬ੍ਰੈਕਟ ਬਣਾ ਦੇਵਾਂਗੇ ਇੱਦਾਂ ਕਰਕੇ, ਮਤਲਬ ਇਸ ਤਰੀਕੇ ਦੇ ਨਾਲ, ਅਤੇ ਮਤਲਬ ਇਸ ਇਹ ਕੋਈ ਬਹੁਤ ਜ਼ਿਆਦਾ ਔਖੇ ਹੈ ਨਹੀਂ ਆ, ਪਰ ਬਸ ਤੁਸੀਂ ਇੰਨਾ ਸਮਝੀ ਜਾਣਾ ਕਿ ਇਹ ਬ੍ਰੈਕਟਾਂ ਦਾ ਮਤਲਬ ਕਿ ਸਭ ਤੋਂ ਪਹਿਲਾਂ ਇਹ ਗੱਲ ਮੰਨਣਾ ਕਿ ਬ੍ਰੈਕਟਾਂ ਦਾ ਕੋਈ ਸਪੈਸ਼ਲ ਮਤਲਬ ਨਹੀਂ ਹੈਗਾ। ਹੁਣ ਚਲੋ ਮੈਂ ਤੁਹਾਨੂੰ ਇੱਕ ਵੈਸੇ ਇਗਜ਼ਾਮਪਲ ਲੈ ਲੈਂਦਾ, ਜਿੱਦਾਂ 5 − 3 + 4, ਇੱਥੇ ਮੰਨ ਲਓ ਬ੍ਰੈਕਟ ਆ, ਇਹ ਮੈਂ ਇਗਜ਼ਾਮਪਲ ਵੈਸੇ ਲੈਣ ਲੱਗਾ ਤਾਂ ਤੁਹਾਨੂੰ ਇੰਨਾ ਟਾਈਮ ਤੱਕ ਸਮਝ ਆ ਗਿਆ ਹੋਊਗਾ ਕਿ ਹੁਣ ਆਹ ਬ੍ਰੈਕਟ ਆ। ਹੁਣ ਜੇ ਤਾਂ ਚਾਹੇ ਮੈਂ 5 − 3 + 4
जे मैं इनू इदा कर दवा यदा भी मतलब सेम ही आ, चाहे मैं इनू इदा कर दवा यदा भी मतलब सेम ही आ। ठीक है, हुण हुण जे मान लो मैं हुण इनू जिहड़ा बार उपर लगा डंडा जिहा इनू तुसी मतलब कि इहदे अंदर सॉल्व करो पहले, जे अंदर नहीं सॉल्व करना तो इनू फिर कल्ले आह ब्रैकट नूं चक्को तो आ नैगेटिव साइन सारे अगे लाओ, मतलब कि 5 - 4 - 3 - 7 बार। ठीक है, तो यह हुण खत्म मतलब कि ब्रैकट सॉल्व हो गई तो ये -2 आंसर आ गया। तो ये ब्रैकट का इतने आ वाला स्पैशल मतलब हों, मतलब कि इस तरीके इनू सॉल्व करते हैं, तो जो तुम चाहे इस ब्रैकट को यदि रिप्लेस कर दो। ठीक है, 5 - 3 + 4 तुम ये चाहे आ लिख दो, आंसर सेम आऊगा। मतलब स्पैशल मतलब किसी जगह के उत्ते होर होंगे जो दस चुका, क्योंकि मैं फिजिक्स बैकग्राउंड का तो असं इन स्पैशल मतलब भी करते हैं, सानू पता कितने करते, पर तुहाडे लई इहदा इन्हां ब्रैकटां का कोई भी स्पैशल मतलब नहीं हैगा। ठीक है, तो हुण ये हो गया, तो जी दूसरिया ब्रैकटा आ वह भी इस तरीके दे नाल ही होनी है। भी इनू भी ब्रैकट जो भी आ ब्रैकट दिखे तुसीं इनू इस ब्रैकट नाल रिप्लेस कर दिया करो। ठीक है, तो बाकी हाँ कुछ होर है कि जिदा जिवें दो, हाँ एक गल होर जिवें 7 - 5 + इनू जे तुसीं करना होवे तो तुसीं ये सोचा करो कि मैं 7 रुपये किसे देने आ ते 5 रुपये मेरी जेब दे विच आ, तो जो टोटल हुण आंसर इहदा 2 आउणा, तो हुण 2 तुसीं देने आ होर के उहदे, तो इहदा मतलब कि इहदी निशानी लग जाणी इत्थे। ठीक है, तो हुण मैं तुहानूं होर गल दस्सदा, 7 रुपये मैं किसे दे देने आ, 7 - 5 बंदे 7 - 7 रुपये देने आ, तो आह देखो मैं 5 बंदे 7 टोटल मैं किन्ने देने आ, 7 × 5 = 35। हुण देखो किहड़ी निशानी लगेगी अगे, और माइनस वाली, मतलब इनू इस तरीके दे नाल समझना। ठीक है, कि मैं जिहड़ा नैगेटिव साइन आ ये समझ लो मैं किसे दे देने आ, तो जिहड़े आह आ हुण इत्थे आ 5 टोटल 5 अलग अलग बंदे आ इत्थे, कि मैं 5 रुपये मेरी जेब दे विच आ, जिहड़ा जिहड़ी चीज़ तुहाडी जेब दे विच आ उहनू प्लस मन्नो, तो जिहड़ी चीज़ नैगेटिव आ इहदा मतलब कि तुसीं देने आ जां दे दित्ते, तो इहनां नू इस तरीके दे नाल समझणा आ। तो मतलब मैं आस करदा तुहानू ये सारियां चीज़ां समझ आ गईयां होणगीयां। थैंक यू वेरी मच।